श्री अकाल दोस्तों, मैं धर्मा हरिओ रंग पंजाब के यूट्यूब चैनल पर आप सब का स्वागत करदा। सो दोस्तों, अज साडे नाल ने खेड कबड्डी के धाकड़धावी सरदार बोड़ सिंह जी कौड़ीवाड़ा, जिन्हां दा पिंड कौड़ीवाड़ा जो कि मानसा जिले का ते पंजाब का लास्ट पिंड है। मालवे की धरती के इस प्रसिद्ध धावी बोड़ सिंह कौड़ीवाड़ा दे नाल आओ फिर अज आपां करदे आं गलबात। हाँ जी बई जी, सब तो पहला साडे चैनल दे वल्लों तुहाडा बहुत बहुत स्वागत है जी। मेरी सारे परिवार वालों, रंग पंजाब की टीम और धर्मा भाई का साडे नगर में पहुँचने के बहुत बहुत धन्यवाद है जी। बाकी जो चैनल देख रहे हैं सारे सत श्री अकाल जी। होर बई जी की हाल चाल? वधिया ठीक ठाक भाई, तुसीं सुनाओ? ठीक ठाक जी। सो अज बोड़ सिंह जी आपां गल्लां बातां करांगे तुहाडी जिंदगी दीआं, क्योंकि बहुत वधिया नां तुहाडा खेड कबड्डी के खेत्र के ग्राउंडां दे विच चर्चा हुंदी है। हर एक टूरनामेंट के उपर जो भी वेखते हैं तुहाडे पिंड का कोई इलाके का जां खिडारी खेडदा है, बड़ा वधिया नां तुहाडा जिहड़ा खेड कबड्डी के खेत्र के है। सो अज आपां सारीआं गल्लां बातां साडे दर्शकां दे नाल सांझीआं करांगे। सो आपां शुरुआत करदे हां तुहाडे जन्म तों। सब तो पहला तुसीं सानूं अपने जन्म अते परिवार बारे दस्सो। मेरा जन्म जी 1985 3 मार्च 1985 नूं पिंड कौड़ीवाड़ा सरदार बूटा सिंह माता श्री चरणजीत दे कुखों जी, पिंड कौड़ीवाड़ा मेरे इत्थे इत्थे होया जी मेरा जन्म जी। मेरा पिंड कौड़ीवाड़ा इत्थे मेरा जन्म होया जी। जी हाँ जी। पढ़ाई कितों तक की थी भाई जी? पढ़ाई जी मैं प्लस टू की सरदूलगढ़ सीनियर सैकेंडरी स्कूल सरदूलगढ़, उस तो बाद जी मैं बी ए तक की पढ़ाई वो डी ए वी कॉलेज बठिंडा जी। जी हाँ जी। उ फिर मैं जी बी ए तो ही उत्थों की है जी। जी हाँ जी। अच्छा भाई जी, अपने पिंड का कोई कबड्डी खिडारी से या तुहाडे परिवार के कोई कबड्डी खेडता सी, जिहड़ी कबड्डी की गुड़ती है वो तुहानू किन्हां ने दित्ती सी, जां किहड़े खिडारी नूं वेख के तुसीं कबड्डी वाल आए? कबड्डी जी गल है कि मेरे जिहड़ा मेरा नानका परिवार है पिंड फकर झंडा, जिहनूं झंडा कलां भी कहा जांदा, फकर झंडा भी उत्थे फकरां दी धरती आ। हाँ जी। उत्थों काफ़ी मेरे नानके परिवार दे विच मेरे मामा जी सुखचैन सिंह जी पुल्लर वो इंटरनेशनल प्लेयर है, उत्थे बिंदी पहलवान जी होए ने। उस तो बाद जिहड़े फकर झंडा पिंड जिहड़ा कह दईए कबड्डी दा गढ़ सी, उह टीमां खेडदियां हुंदियां सी, उस तो जिहड़े प्लेयर उहनां नाल देख के मैनूं इह लग्गा जी कि मैं वी खेडां। जी जी। उहनां जदों मैं जाणा उहनां टूरनामेंट देखणे, तो उस तो बाद जिवें झंडे तो बाद जिवें तोची पहलवान खेडना, करमजीत हरी सारे खेडदे, इन देख के मैं कौड़ी खेडनी स्टार्ट की जी। हाँ जी। किहड़े वजन तो शुरू की सी? मैं जी 62 किलो वजन तो स्टार्ट की, 62 किलो थोड़ा टाइम खेडिया, उस तो बाद पिंड की मेरी टीम है नहीं सी, मैं प्लस टू करके फिर डी ए बठिंडे चला गया जी, बी ए च एडमिशन लई जी। उत्थे फिर कोच साहब को पिंडवार स्टार्ट की, उतों पिंडवार मैं पहला कुछ जलाल दीवाल वालों खेडिया जी, कुछ मैच गुलजार मूनका से कट्ठी, फिर कुछ पिंड पिंडवार के मैच मूनकलो, उस तो बाद फिर आल ओपन के मैच ज्यादा खेडे जी। हाँ जी। ते उस तो कुछ मैच आके मैं पिंडवार के मगरों फिर झंडा कलां टीम वालों खेडता रहे जी। जी। हूँ लास्ट ईयर जो टूरनामेंट तुम मान के चलो जी 16-17 च मैं झंडा कलां वालों खेडता रहे जी। जी जी। डी ए बी क्लब बठिंडा की टीम के लिए तुम कितने साल खेडे जी, ते नाल तुहाडे होर किहड़े खिडारी सी? मैं जी 2002 च उत्थे चला गया सी जी, डी ए बी बठिंडे दे विच जी। उस तो बाद मैं कला पहला तो उत्थे मेहनत करते रहे कोच साहब के कोल, मदनलाल श्री मदनलाल साहब उन्होंने को मेहनत करते रहे, उत्थे मेरे सीनियर प्लेयर होंदे सी गरलाल जादू विक्की कनौर एक चन्ना मुंडा चक्कर राम सिंह वाले तो दगाल वाला बिट्टू जी, तो एक गुलजार मोनक वाला, ये मेरे तो सीनियर प्लेयर होंदे सी। हाँ जी। वह मैं ये आल ओपन खेडते होंगे साही इन्हों के को मेहनत करते होंगे सी। हाँ। फिर जो मेहनत की हौली हौली फिर इन्होंने टीम के मौका मिले खेड का, पहला मैच मैं इन्ना याद है जी, मैं सुल्तानपुर लोधी खेडिया जी पहला मैच मेरा जी। मेरा उदो मैं पिंडवार खेडता जी, तो कोच साहब जो उ बठिंडे टीम वालों हिल जाना उतो टीम बना के पिंड की, तो दो कर मैं वधिया खेडिया, फिर उस तो बाद मैं आल ओपन के मैचों से जान लग पे जी। हाँ जी। उस तो बाद मैं सुल्तानपुर लोधी तो स्टार्ट किया जी, पहला मैच खेडना आल जिन्हों कप बोलते कप का पहला मैच। हाँ जी। हाँ जी। सुल्तानपुर लोधी तो किया, गुरु नानक देव जी के जन्मदिन तो स्टार्ट किया जो उ हों। सन 2007 6-7 की भाजी है, 7-6 की है जी, 6 की गल है, 2006 स्टार्ट किए। कदों तक खेडे हो तुसी डीएवी दे? मैं डीएवी खेडिया जी 2012 ते जी, 12 ते मैं खेडिया, उस तो बाद साल क मेरे फिर सट लगे मैं घरे बैठा रहा जी, उस तो बाद लीग हुई जी, लीग दे विच खेडिया जी फिर जी, तो उस तो बाद फिर बाहर चला गई, बाहर 2007 तो मैं 8 तो बाहर जाने लग पाया। कितने कितने गए तुसी पहले साल, किहड़े मुल्क दे विच गए, किहड़ी तुहाडी टीम सी ते किहड़े तुहाडे स्पॉन्सर सी? मेरे पहला 2008 दे विच मैं इंग्लैंड गया जी, लिस्टर कबड्डी क्लब है जी, उन्हां दे वल्लों मैं गया, उन्हां दा प्यारा सिंह रंधावा जी उन्हां दा स्पॉन्सर सी जी।
प्यारा सिंह कम्यूनिटी वजदा सी उहदा नाम तां पिंड दा तां नहीं पता जी मैनूं, उहनां दी क्लब वल्लों सीगा जी। ते 2008 च मैं उत्थे गया जी। उस तों बाद फिर 9 च तों लगातार 11 ताईं मैं राजवीर राजू क्लब सरियल वैनकूवर उधर खेडदा रहा जी। उहदे स्पोंसर मनजीत सी, मनजीत सिंह बिहारीपुर, ते इक विक्की सीगा, विक्की चौल कहिंदे सीगे, उह स्पोंसर सी उहनां टीम दे। ते 2011 ताईं मैं उहनां टीम वल्लों खेडदा रहा जी। मल्टीपल एंट्री मिल गई मैनूं 10 साल दी। हुण मैं कट्टू दो पिछले 2 साल मैं खेड्या, उस तों बाद सट लग गई जी, बाहर नहीं खेड्या गया फिर। इस साल लास्ट ईयर नहीं मैं खेड्या, पिछले साल मैं खेड्या जी मैच जी। ਅਤੇ ਹੁਣ ਆਪਾਂ ਗੱਲ ਕਰੀਏ ਬਾਈ ਜੀ ਤੁਹਾਡੀ ਜ਼ਿੰਦਗੀ ਦੇ ਯਾਦਗਾਰੀ ਮੈਚਾਂ ਦੀ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪਹਿਲਾ ਮੈਚ ਹੈ ਜਿਹੜਾ ਤੁਸੀਂ ਕਲੱਬਾਂ ਦਾ ਉਹ ਸ਼੍ਰੀ ਸੁਲਤਾਨਪੁਰ ਲੋਧੀ ਦੀ ਧਰਤੀ 'ਤੇ ਖੇਡੇ, ਅਤੇ ਉਹਦੀ ਗੱਲ ਕਰ ਲਈਏ ਜਾਂ ਹੋਰ ਜ਼ਿੰਦਗੀ ਦੇ ਯਾਦਗਾਰੀ ਮੈਚ ਨੇ ਜਿਹੜੇ ਉਹਨਾਂ ਦਾ ਜ਼ਿਕਰ ਵੀ ਹੈ ਜਿਹੜਾ ਉਹ ਸਾਡੇ ਦਰਸ਼ਕਾਂ ਨਾਲ ਜ਼ਰੂਰ। ਯਾਦਗਾਰੀ ਭਾਅ ਜੀ ਕਾਫੀ ਮੈਚ ਨੇ। ਯਾਦਗਾਰੀ ਇੱਕ ਮੇਰੇ ਉਹ ਜਦੋਂ ਏਰੀਆ ਕੋਈ ਟੂਰਨਾਮੈਂਟ ਨਾਮੀ ਸੀ, ਨਾਮੀ ਮੈਂ ਟੂਰਨਾਮੈਂਟ ਹਰਜੀਤ ਬਾਜਾਖਾਨਾ ਦੀ ਧਰਤੀ 'ਤੇ ਟੂਰਨਾਮੈਂਟ ਸੀਗਾ ਜੀ, ਜੋ ਬਾਜਾ ਹਰਜੀਤ ਦੀ ਯਾਦ ਵਿੱਚ ਕਰਾਉਂਦੇ ਆ ਜੀ। ਉੱਥੇ ਅਸੀਂ ਟੀਮਾਂ ਕਾਫੀ ਜਿਹੜੀਆਂ ਸਾਡੀ ਟੀਮ ਉਦੋਂ ਕਿਉਂਕਿ ਪਲੇਅਰ ਹਿੱਲਣ ਦੇ ਵਿੱਚ ਟੀਮ ਸਾਡੀ ਕਮਜ਼ੋਰ ਹੋ ਗਈ ਸੀ ਉਸ ਸਾਲ ਭਾਅ ਜੀ, ਖੇਡੇ ਟੀਮ ਦਾ ਬੋਝ ਵੀ ਸਾਡੇ ਉੱਤੇ ਸੀਗਾ। ਮੈਂ ਸੀ, ਇੱਕ ਮੁੰਡਾ ਤਲਵਿੰਦਰ ਸੀ ਪੁੱਛੋ, ਤੋਂ 2 ਅਸੀਂ ਰੇਡਰ ਸੀਗੇ, ਅਸੀਂ 3 ਕਰੇਡਰਾਂ ਨੇ ਜੀ। ਮੈਚ ਆਲ ਓਵਰ ਲਾ ਫਾਈਨਲ ਤਾਈਂ ਟੀਮ ਅਸੀਂ ਸਾਰੀ ਲੈ ਕੇ ਗਏ ਜੀ, ਉਹਦੇ ਵਿੱਚ ਅਸੀਂ ਫਸਟ ਵੀ ਜਿੱਤੇ ਜੀ ਉੱਥੋਂ। ਅਤੇ ਉਹਦੇ ਵਿੱਚ ਮੈਂ ਸਾਰਿਆਂ ਨਾਲ ਵੱਡਾ ਯੋਗਦਾਨ ਮੇਰਾ ਸੀ, ਉਹਦੇ ਵਿੱਚ ਮੈਂ ਜਿਹੜੀਆਂ 16 ਕਬੱਡੀਆਂ ਆਪਾਂ ਲਗਾਤਾਰ ਪਾਈਆਂ ਸ਼ਾਮ ਨੂੰ ਫਾਈਨਲ ਮੈਚ ਦੇ ਵਿੱਚ ਜੀ ਜੀ। ਹਾਂਜੀ, ਇੱਕ ਉਹ ਹੋ ਗਿਆ ਜੀ। ਇੱਕ ਮੈਂ ਖੇਡਿਆ ਮੈਚ ਬਧਨੀ ਕਲਾਂ ਜੀ, ਉੱਥੇ ਇੱਕ ਸਾਲ ਲਈ ਫੈਡਰੇਸ਼ਨ ਦੀਆਂ ਆਮ ਤਾਂ 8 ਟੀਮਾਂ ਕਰਾਉਂਦੇ ਸੀ, ਉਸ ਸਾਲ ਉਹਨਾਂ ਨੇ 12 ਟੀਮਾਂ ਐਂਟਰ ਕੀਤੀਆਂ ਸੀ ਫੈਡਰੇਸ਼ਨ ਦੀਆਂ। ਉਹਦੇ ਵਿੱਚ ਅਸੀਂ ਸੈਕਿੰਡ ਰਹਿ ਗਏ ਸੀ, ਬਾਜਾ ਜਿਹੜੀ ਹਰਜੀਤ ਕਲੱਬ ਜਗਰਾਓਂ ਮੇਰੇ ਸਾਨੂੰ ਫਸਟ ਸੀਗੀ ਜੀ, ਅਸੀਂ ਸੈਕਿੰਡ ਸੀ ਡੀ ਏ ਵੀ। ਉਹਦੇ ਵਿੱਚ ਵੀ ਘੱਟੋ ਘੱਟ ਸਾਨੂੰ 5 ਮੈਚ ਖੇਡਣੇ ਪਏ, ਉਹਦੇ ਵਿੱਚ ਵੀ ਕਾਫੀ ਮੈਚ ਮਤਲਬ ਕਿ ਜ਼ੋਰ ਲੱਗਾ ਜੀ। ਉਹਦੇ ਵਿੱਚ ਵੀ ਟੀਮ ਨੂੰ ਅੱਗੇ ਜਾਣ ਵਿੱਚ ਕਾਫੀ ਮੈਂ ਕੌਡੀਆਂ ਪਾਉਣੀਆਂ ਪਈਆਂ ਜੀ। ਹੁਣ ਪ੍ਰੋਪਰ ਤਾਂ ਮੈਨੂੰ ਯਾਦ ਨਹੀਂ, 2007 ਦੀ ਗੱਲ ਹੈ, 7-8 ਦੀ ਗੱਲ ਹੈ ਜੀ ਜੀ। ਹਾਂਜੀ, ਹੋਰ ਬਾਹਰ ਖੇਡਿਆ ਜੀ ਦੋ, ਉਦੋਂ ਐਫਸਫੋਰਡ ਕਬੱਡੀ ਕਲੱਬ ਜਦੋਂ ਰਾਜਵੀਰ ਰਾਜੂ ਟੀਮ ਖੇਡ ਰਹੇ, ਮੇਰੇ ਨਾਲ ਟੀਮ ਸੀਗੀ, ਇਹ ਮੁੰਡਾ ਪਾਲਾ ਸੀ ਜਲਾਲਪੁਰ ਵਾਲਾ, ਕਾਫੀ ਨਾਮੀ ਪਲੇਅਰ ਆ ਜੀ ਹੁਣ ਤਾਂ। ਉਸ ਸਾਲ ਮੈਂ ਖੇਡਿਆ ਜੀ, ਉਸ ਸਾਲ ਵੀ ਉਹ ਦੋ ਮੁੰਡਾ ਲੰਬੜ ਖੇਡਦਾ ਡੱਫਰ ਵਾਲਾ, ਉਹਦੇ ਵੀ ਸੱਟ ਲੱਗ ਗਈ ਜੀ, ਦੋ ਮੁੰਡੇ ਸੱਟ ਲੱਗ ਗਈ, ਇੱਕ ਮੁੰਡਾ ਸਭ ਵੀ ਪੂਰਾ ਹੋ ਗਿਆ ਜੀ, ਇੱਥੋਂ ਦਾ ਸੀਗਾ 70 ਕਿਲੋ ਵਾਲਾ ਰੇਡਰ ਸੀ। ਉਸ ਸਾਲ ਦੋ ਰੇਡਰਾਂ ਨੇ ਅਸੀਂ ਸਾਰਾ ਸੀਜ਼ਨ ਮੈਚ ਪੂਰਾ ਕੀਤਾ, ਅਤੇ ਘੱਟੋ ਘੱਟ 4 ਟੂਰਨਾਮੈਂਟ 5 ਜਿੱਤ ਕੇ ਦਿੱਤੇ ਜੀ ਉਦੋਂ ਟੀਮ ਜੀ ਜੀ। ਦੋ ਐਬਸਫੋਰਡ ਵੈਸਟਰਨ ਕਿਲਾ, 2 ਵਾਰੀ ਸਰੀ, 2 ਵਾਰੀ ਐਡਮਿੰਟਨ। ਉਹ ਮੈਂ ਜਿਹੜੇ ਖੇਡਣਾ ਜੀ, ਇੱਕ ਸਾਲ ਮੈਂ 2010 ਦੀ ਗੱਲ ਆ ਜੀ ਜਦੋਂ ਬਾਹਰ ਖੇਡਿਆ ਜੀ, ਲਗਾਤਾਰ ਉੱਥੇ ਟੂਰਨਾਮੈਂਟ ਹੁੰਦੇ ਆ, ਇੱਕ ਹੁੰਦਾ ਜਿਵੇਂ ਕੈਲਗਰੀ, ਕੈਲਗਰੀ ਤੋਂ ਅਗਲੇ ਦਿਨ ਐਡਮਿੰਟਨ ਹੁੰਦਾ ਜੀ। ਇਹ 3 ਟੂਰਨਾਮੈਂਟ 2 ਸੀਗੇ, ਅਤੇ ਦੋਨਾਂ ਦੇ ਟੀਮ ਦੋਨਾਂ ਦੇ ਵੈਸਟ ਰਹੀ ਸੀ, ਦੋਨਾਂ 'ਤੇ ਹੀ ਟੀਮ ਫਸਟ ਰਹੀ ਹੈ ਜੀ। ਲਗਾਤਾਰ ਖੇਡੀ ਗਿਆ ਜੀ, ਕੰਟੀਨਿਊ ਜਿਵੇਂ ਅੱਜ ਖੇਡਿਆ, ਸੁਬਾਹ ਫਿਰ ਟੂਰਨਾਮੈਂਟ ਖੇਡਿਆ ਜੀ, ਲਗਾਤਾਰ ਖੇਡੇ ਜੀ ਉੱਥੇ। ਵਾਹ ਜੀ ਵਾਹ, ਕੀ ਬਾਤ ਹੈ ਜੀ। ਅਤੇ ਹੋਰ ਗੱਲ ਕਰੀਏ ਆਪਾਂ ਬੈਸਟਾਂ ਦੀ, ਕਿੰਨੇ ਕੁ ਵਾਰੀ ਤੁਸੀਂ ਬੈਸਟ ਰਹੇ ਹੋ, ਕੀ ਕੁਝ ਜਿੱਤਿਆ ਜੀ? ਭਾਈ ਜਿੱਤਿਆ ਤਾਂ ਬੜਾ ਕੁਛ ਨਹੀਂ ਹੈਗਾ, ਤੁਹਾਨੂੰ ਇਵੇਂ ਕਹਿ ਦਈਏ। ਇੱਕ ਸਾਲ ਮੈਂ 2000 ਜਦੋਂ DAB 'ਚੋਂ ਮੇਰੀ ਥੋੜ੍ਹੀ ਸੈਟਿੰਗ ਆਈ, ਉਦੋਂ ਮੈਨੂੰ 55,000 ਰੁਪਇਆ ਕਾਕਾ ਫੁੱਲਾਂ ਵਾਲੀ ਟੀਮ ਸੀਗੀ ਉਹਨਾਂ ਦੀ, ਮੈਨੂੰ ਥੋੜ੍ਹਾ ਚੇਤਾ ਭੁੱਲ ਗਿਆ ਜੀ, ਉਦੋਂ ਉਹਨਾਂ ਨੇ ਮੈਨੂੰ 55,000 ਰੁਪਇਆ ਦਿੱਤਾ ਸੀਗਾ ਜੀ। ਉਸ ਸਾਲ ਮੈਂ 2 ਸਾਲ ਖੇਡਿਆ ਜੀ ਤਕੜਾ, ਅਤੇ ਉਹਨਾਂ ਮੈਨੂੰ 55,000 ਰੁਪਇਆ ਦਿੱਤਾ ਜੀ। ਬਾਕੀ ਦੋ, ਇੱਕ ਬਾਜੇ ਜਦੋਂ ਬਾਜਾਖਾਨਾ ਖੇਡਿਆ ਜੀ, ਉੱਥੇ ਅਸੀਂ ਜੁਆਇੰਟ ਰੇਡਰ ਸੀਗੇ, ਉਦੋਂ ਸਾਨੂੰ 21,000 ਸੀਗਾ ਜੀ ਉਦੋਂ ਪ੍ਰਾਈਜ਼। ਉਦੋਂ ਅਸੀਂ 21,000, ਮੇਰੇ ਨਾਲ ਸੀਗਾ ਜਿਹੜਾ ਮੁੰਡਾ ਮਰ ਗਿਆ ਜੀ ਉੱਥੋਂ ਵਾਲਾ, ਢੀਮਾਲੀ ਦਾ ਰੇਡਰ ਸੀਗਾ ਜਗਦੀਪ, ਅਸੀਂ ਜੁਆਇੰਟ ਸੀਗੇ ਰੇਡਰ ਉਸ ਸਾਲ ਜੀ ਬਾਜੇਖਾਨਾ ਜੀ ਜੀ। ਹਾਂਜੀ, ਅਤੇ ਹੁਣ ਆਪਾਂ ਗੱਲ ਕਰੀਏ ਬਾਈ ਤੁਹਾਡੇ ਵਜਨ ਦੀ, ਵਜਨ ਕਿੰਨਾ ਰਿਹਾ ਤੁਹਾਡਾ? ਤੁਸੀਂ ਬਾਹਰ ਤੋਂ ਸ਼ੁਰੂ ਕੀਤੀ ਅਤੇ ਜਦੋਂ ਓਪਨ ਦੇ ਵਿੱਚ ਐਂਟਰੀ ਕੀਤੀ ਹੈ, ਉਦੋਂ ਕਿੰਨਾ ਸੀ ਅਤੇ ਉਸ ਤੋਂ ਬਾਅਦ ਕਿੰਨਾ ਵਜਨ ਰਿਹਾ? ਮੈਂ ਭਾਈ ਜਦੋਂ ਬਾਹਰ ਤੋਂ ਕੁਛ ਮੈਚ ਖੇਡੇ ਜੀ, ਬਾਅਦ ਜ਼ਿਆਦਾ ਨਹੀਂ ਲਾ ਲਓ ਕਿ ਸਾਲ ਖੇਡਿਆ ਜੀ, ਉਸ ਤੋਂ ਬਾਅਦ ਮੇਰਾ ਵਜਨ ਅੱਪ ਹੋਣ ਲੱਗ ਪਿਆ ਜੀ। ਅੱਪ ਮੈਂ 80 ਕਿਲੋ ਹੋ ਗਿਆ ਜੀ, 82 ਕਿਲੋ, ਜਦੋਂ ਮੈਂ ਬਠਿੰਡੇ ਖੇਡਦਾ ਰਿਹਾ ਮੇਰਾ 85, 87, 90 ਇੱਥੇ ਖੇਡਦਾ ਰਹੀ, ਫਿਰ 92 ਕਿਲੋ ਵਜਨ, ਹੁਣ ਮੇਰੇ ਕੋਲ ਕੁਆਂਟਲ ਵਜਨ ਆ ਜੀ, 1 ਕੁਆਂਟਲ 2-3 ਕਿਲੋ ਹੋਊਗਾ ਜੀ ਮਿਨੀਮਮ, ਇੰਨਾ ਵਜਨ। ਹਾਂਜੀ, 92-85 ਤਾਂ ਹੀ ਵਧੀਆ ਰਿਹਾ ਜੀ ਮੇਰਾ ਵਜਨ ਉੱਥੋਂ, 85 ਤਾਂ ਹੀ ਵਧੀਆ ਮੈਂ ਪਿੰਡ ਬਾਹਰ ਖੇਡਣ ਲੱਗ ਪਿਆ, ਆਲ ਓਪਨ ਦੇ ਮੈਚ ਖੇਡਣ ਲੱਗ ਪਿਆ ਸੀ ਜੀ ਜੀ। ਅਤੇ ਖਾਸੀਅਤ ਕੀ ਹੈ ਬਾਈ ਤੁਹਾਡੀ ਰੇਡ ਪਾਉਣ ਦੀ? ਭਾਈ ਖਾਸੀਅਤ ਬਸ ਮਿਹਨਤ ਹੈ ਜੀ, ਭਗਵਾਨ ਦੇ ਜਿਹੜੇ ਮੇਰੀਆਂ ਮੂਵਮੈਂਟਾਂ ਨੇ ਜੀ, ਬਸ ਮੈਂ ਦੇਖ ਕੇ ਮੂਵਮੈਂਟਾਂ
ਉਹ ਖੇਡਣਾ ਘੱਟ ਮੈਂ ਥੋੜ੍ਹਾ ਜਿਹਾ ਤਜਰਬਾ ਮੈਨੂੰ ਘੱਟ ਜਦੋਂ ਮੈਂ ਕਿਸੇ ਦੇ ਪਲੇਅਰ ਦੇ ਮੈਚ ਦੇਖਦਾ ਜੀ ਮੰਨ ਲਓ ਹਰਜੀਤ ਦੇ ਮੈਚ ਮੈਂ ਦੇਖਦਾ ਜੀ ਬਾਜੇ ਖਾਨੇ ਵਾਲੇ ਉਹਦੀਆਂ ਮੂਵਮੈਂਟਾਂ ਮੈਨੂੰ ਵਧੀਆ ਲੱਗਦੀਆਂ ਜੀ ਉਹ ਮੈਂ ਕੋਸ਼ਿਸ਼ ਕਰਦਾ ਕਿ ਉਵੇਂ ਦੀਆਂ ਮੈਂ ਮੂਵਮੈਂਟਾਂ ਕਰ ਸਕਾਂ ਜੀ ਮੈਨੂੰ ਉਹਦੀਆਂ ਹਰਜੀਤ ਦੀਆਂ ਜਦੋਂ ਮੈਂ ਮੈਚ ਦੇਖਦਾ ਨਾ ਜਦੋਂ ਪਾਕਿਸਤਾਨ ਨਾਲ ਖੇਡਦਾ ਜੀ ਉਹਦੀਆਂ ਮੂਵਮੈਂਟਾਂ ਮੈਨੂੰ ਸਾਰਿਆਂ ਨਾਲੋਂ ਜ਼ਿਆਦਾ ਪਿਆਰੀਆਂ ਉਸਦੀਆਂ ਲੱਗਦੀਆਂ ਜੀ ਉਹ ਮੂਵਮੈਂਟਾਂ ਮੈਂ ਕੋਸ਼ਿਸ਼ ਕਰਦਾ ਪਰ ਜਿੰਨੀਆਂ ਮੈਂ ਕਰ ਸਕਾਂ ਉਨੀਆਂ ਕਰ ਲੈਂਦਾ ਜੀ ਮਿਹਨਤ ਪਿੰਡ ਦੀ ਗੱਲ ਕਰੀਏ ਫਕਰ ਝੰਡੇ ਜਾ ਕੇ ਜਾਂ ਉਸ ਤੋਂ ਬਾਅਦ ਜਦੋਂ ਤੁਸੀਂ ਕੋਚ ਸਾਹਿਬ ਕੋਲ ਗਏ ਹੋ ਸ਼੍ਰੀ ਮਦਨ ਲਾਲ ਜੀ ਡਿਡਪਿੰਡੀ ਕੋਲ ਕਿੰਨਾ ਕੁ ਟਾਈਮ ਤੁਸੀਂ ਮਿਹਨਤ ਕਰਦੇ ਸੀ ਅਤੇ ਖੁਰਾਕ ਦਾ ਤੁਹਾਡਾ ਕੀ ਸ਼ਡਿਊਲ ਹੁੰਦਾ ਸੀ ਮਿਹਨਤ ਭਾਈ ਜਦੋਂ ਬਠਿੰਡੇ ਗਏ ਡੀਏ ਵਿੱਚ ਉਦੋਂ ਪਲੇਅਰ ਤਕੜੇ ਹੁੰਦੇ ਸੀ ਨਾਮੀ ਗਰਲਾਲ ਹਰੀ ਕਾਫੀ ਤਕੜੇ ਪਲੇਅਰ ਸੀਗੇ ਜੀ ਗੁਲਜ਼ਾਰ ਹੈ ਜੀ ਬਿੱਟੂ ਹਰੀ ਬੜੇ ਤਕੜੇ ਪਲੇਅਰ ਸੀਗੇ ਇਹਨਾਂ ਨਾਲ ਮਿਹਨਤ ਇਹਨਾਂ ਵੱਧ ਕਰਨੀ ਜੀ ਅਸੀਂ ਉਦੋਂ ਹਲਕੇ ਸੀ ਉਸ ਹਿਸਾਬ ਨਾਲ ਫਿਰ ਮਿਹਨਤ ਕੋਚ ਸਾਹਿਬ ਫਿਰ ਕੁਲਵੰਤ ਭਲਵਾਨ ਆ ਗਏ ਜੀ ਕੁਲਵੰਤ ਭਲਵਾਨ ਨੇ ਹੁਣ ਉੱਥੇ ਮੂਨਕ ਸਾਇਡ ਅਸਟ ਮਿਹਨਤ ਕਰਾਉਂਦੇ ਪਏ ਨੇ ਉਹਨਾਂ ਨੇ ਕਾਫੀ ਮੇਰੀ ਮਿਹਨਤ ਕਰਾਈ ਹੈ ਉਹਨਾਂ ਨੇ ਬਹੁਤ ਜ਼ਿਆਦਾ ਮੇਰੇ ਤੇ ਧਿਆਨ ਰੱਖਿਆ ਜੀ ਬਹੁਤ ਜ਼ਿਆਦਾ ਖੁਰਾਕ ਦਾ ਵੀ ਤੇ ਮਿਹਨਤ ਦਾ ਵੀ ਉਸ ਤੋਂ ਬਾਅਦ ਜਦੋਂ ਉਹ ਚਲੇ ਗਏ ਫਿਰ ਇੱਥੇ ਅਸੀਂ ਆ ਜਾਣਾ ਫਿਰ ਸਾਡੇ ਇੱਥੋਂ ਭਾਜੀ ਨੇ ਕਰਮਜੀਤ ਫੱਕਰ ਝੰਡਾ ਕਾਫੀ ਨਾਮੀ ਪਲੇਅਰ ਨੇ ਉਹਨਾਂ ਦੇ ਕੋਲ ਆ ਕੇ ਅਸੀਂ ਮਿਹਨਤ ਕਰਦੇ ਰਹੇ ਇੱਥੇ ਸਰਦੂਲਗੜ੍ਹ ਚਲੇ ਜਾਣਾ ਗਰਾਊਂਡ 'ਚ ਉਹਨਾਂ ਨੇ ਕਾਫੀ ਸਾਡਾ ਮਿਹਨਤ ਜ਼ੋਰ ਕਰਾਉਣਾ ਹੈ ਹਾਂ ਜੀ ਫਿਰ ਉੱਥੋਂ ਇੱਧਰ ਕਦੀ ਉੱਥੇ ਬਸ ਐਂ ਚੱਲਦਾ ਰਿਹਾ ਜੀ ਸਰਕਲ ਜੀ ਅੱਛਾ ਭਾਈ ਜੀ ਖੁਰਾਕ ਦਾ ਕੀ ਸ਼ਡਿਊਲ ਸੀ ਤੁਹਾਡਾ ਖੁਰਾਕ ਦਾ ਭਾਜੀ ਜਿਵੇਂ ਸੁਬਹਾ ਮਿਹਨਤ ਕਰਕੇ ਆਉਣਾ ਜੀ ਉਸ ਤੋਂ ਬਾਅਦ ਦਹੀਂ ਦੇੜਕਾ ਬਣਾ ਕੇ ਪੀਣਾ ਜੀ ਕੁਛ ਆਂਡੇ ਹੋਣੇ ਜੀ ਪੰਜ ਸੱਤ ਉਬਾਲ ਕੇ ਇੱਕ ਟਾਈਮ ਦੀ ਡਾਇਟ ਦੇ ਵਿੱਚ ਫਿਰ ਨਾਲ ਦੁੱਧ ਹੋ ਜਾਣਾ ਜੀ ਦੁੱਧ ਤੋਂ ਬਾਅਦ ਜਿਵੇਂ ਦੁਪਹਿਰੇ ਆ ਜਾਣਾ ਦੁਪਹਿਰੇ ਜਿਹੜਾ ਰਗੜਾ ਲਾਉਣਾ ਬਦਾਮਾਂ ਦਾ ਜੀ ਉਹ ਰੱਖ ਕੇ ਅਤੇ ਸ਼ਾਮ ਨੂੰ ਮਿਹਨਤ ਤੋਂ ਆ ਕੇ ਗਰਾਊਂਡ 'ਚੋਂ ਆ ਕੇ ਫਿਰ ਉਹ ਪੀਣਾ ਜੀ ਹਾਂਜੀ ਖੁਰਾਕ ਦਾ ਬਾਕੀ ਚਿਕਨ ਆ ਗਿਆ ਜੀ ਵਿੱਚ ਪਨੀਰ ਆ ਗਿਆ ਜੀ ਚੱਲਦਾ ਰਹਿੰਦਾ ਜੀ ਆਮ ਰੈਗੂਲਰ ਪਲੇਅਰ ਬਣਨ ਵਾਸਤੇ ਜ਼ਰੂਰੀ ਨੇ ਇਹ ਡਾਇਟ ਭਾਜੀ ਲੈਣਾ ਅਤੇ ਜਿੰਮ ਵਗੈਰਾ ਜਿੰਮ ਭਾਜੀ ਬਹੁਤ ਘੱਟ ਭਾਜੀ ਮੈਂ ਤਾਂ ਲਾਉਂਦਾ ਰਿਹਾ ਜੀ ਮੈਂ ਜ਼ਿਆਦਾ ਰੈਗੂਲਰ ਮਿਹਨਤ ਲਾ ਲਓ ਡੰਡ ਹੋ ਗਏ ਜੀ ਛਪਾਟੇ ਹੋ ਗਏ ਕ੍ਰੋਸ ਕੰਟਰੀ ਇਹ ਜ਼ਿਆਦੀਆਂ ਚੀਜ਼ਾਂ ਮੂਵਮੈਂਟ ਵਜਨ ਵੀ ਚਲੋ ਲਾਈਦਾ ਜਿਵੇਂ ਸਕੈਟ ਲਾ ਲਈ ਜੀ ਖੁੱਲ੍ਹੇ ਵਜਨ ਦੀ ਪੂਰੀ ਪ੍ਰੋਪਰ ਜਿੰਮ ਵਾਲੇ ਮਿਹਨਤ ਨਹੀਂ ਖੁੱਲ੍ਹਾ ਵਜਨ ਲਾਇਆ ਜੀ ਖੁੱਲ੍ਹੇ ਮਿਹਨਤ ਕਰਦੇ ਹਾਂ ਖੁੱਲ੍ਹੇ ਵਜਨ ਦੀ ਜਿੰਨੀ ਵੀ ਕੀਤੀ ਮਸ਼ੀਨੀ ਮਿਹਨਤ ਨਹੀਂ ਕੀਤੀ ਵੇਟ ਖੁੱਲ੍ਹੇ ਦੀ ਮਿਹਨਤ ਕਰਦੇ ਰਹੇ ਜੀ ਮਿੱਟੀ ਦੇ ਖੇਡ ਕੀ ਗੱਲ ਹਾਂ ਮਿੱਟੀ ਦੇ ਖੇਡ ਕੇ ਜੀ ਜੀ ਅੱਛਾ ਬਾਈ ਦੇ ਮਾਨ ਸਨਮਾਨ ਕਿੰਨੇ ਕੁ ਹੋਏ ਆ ਭਾਈ ਮਾਨ ਸਨਮਾਨ ਕੋਈ ਬਾਹਲੇ ਨਹੀਂ ਭਾਜੀ ਯਾਰ ਹੋਏ ਮੈਂ ਤੁਹਾਨੂੰ ਕਹਿ ਦਈਏ ਬਹਿ ਕੋਈ ਮਾਨ ਸਨਮਾਨ ਨਹੀਂ ਅਜੇ ਤੱਕ ਸਗੋਂ ਲੀਗ ਜਿਹੜੇ ਖੇਡੇ ਜੀ 2014 ਦੀ ਲੀਗ ਖੇਡੇ ਆ ਜੀ ਉਹਦੇ ਵਿੱਚ ਘੱਟੋ ਘੱਟ 10 ਲੱਖ ਰੁਪਇਆ ਜੀ ਮੇਰਾ ਜਿਹੜਾ ਕੰਟੈਕਟ ਕੀਤਾ ਸੀ ਮੇਰੇ ਨਾਲ ਮੈਨੂੰ 1 ਰੁਪਇਆ ਨਹੀਂ ਉਹਦੇ ਵਿੱਚੋਂ ਮਿਲਿਆ ਨਾ ਜੀ ਬਿਲਕੁਲ ਨਹੀਂ ਜੀ ਇਹ ਦੂਜੇ ਕਈ ਜਿਹੜੇ ਨਾਲ ਦੇ ਪਲੇਅਰ ਸੀਗੇ ਇਹ ਉੱਧਰ ਬਾਹਰ ਜਾ ਕੇ ਇਹਨਾਂ ਨੇ ਸੈਟਿੰਗ ਕਰ ਲਈ ਜੀ ਮੈਂ ਤੇ ਮੈਨੂੰ ਤੇ ਜਿਹੜੇ ਨਾਲ ਦੇ ਮੇਰੇ ਮੁੰਡਾ ਜੰਡਾ ਤੋਂ ਜੱਸਾ ਸੀ ਜਿਹੜੇ ਅਸੀਂ ਪਲੇਅਰ ਸਾਨੂੰ 1 ਰੁਪਇਆ ਨਹੀਂ ਮਿਲਿਆ ਜੀ ਉਹਦੇ ਵਿੱਚੋਂ ਜੀ ਫ੍ਰੀ ਉਹ ਖੇਡਿਆ ਜੀ ਫ੍ਰੀ ਸੇਵਾ ਕੀਤੀ ਉਹਦੇ ਵਿੱਚ ਉਹਦੇ ਵਿੱਚ ਸੱਟ ਵੀ ਖਾਧੀ ਉਹਦੇ ਵਿੱਚ ਕੱਖ ਨਹੀਂ ਮਿਲਿਆ ਜੀ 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 ਹਾਂਜੀ ਤੇ ਗੱਲ ਕਰੀਏ ਤੁਹਾਡੇ ਮਨਪਸੰਦ ਖਿਡਾਰੀਆਂ ਦੀ ਮਨਪਸੰਦ ਇਸ ਟਾਈਮ ਜਿਹੜੇ ਚੱਲਦੇ ਆ ਜੀ ਉਹਦੇ ਵਿੱਚ ਤਾਂ ਮੈਨੂੰ ਜਲਾਲਪੁਰੀ ਪਾਲਾ ਵਧੀਆ ਲੱਗਦਾ ਜੀ ਜਾਫੀਆਂ ਦੇ ਵਿੱਚੋਂ ਜੀ ਬਾਕੀ ਪਲੇਅਰ ਤਾਂ ਸਾਰੇ ਹੀ ਵਧੀਆ ਨੇ ਕਿਸੇ ਨੂੰ ਵੀ ਛੱਡਣ ਯੋਗ ਨਹੀਂ ਹੈਗਾ ਪਲੇਅਰ ਟੋਪ ਟੋਟਲੀ ਵਧੀਆ ਪਰ ਥੋੜ੍ਹਾ ਜਿਹਾ ਮੈਨੂੰ ਵਧੀਆ ਲੱਗਦਾ ਕਿ ਉਹਦਾ ਫੜਨ ਦਾ ਸਟਾਈਲ ਵੀ ਵਧੀਆ ਕਿਉਂਕਿ ਸਾਹ ਲਗਾਤਾਰ ਹੀ ਫੜੀ ਜਾਂਦਾ ਜੀ ਉਹ ਬਿਨਾਂ ਸਾਹ ਤੋਂ ਵੀ ਕਰਦੇ ਜਦੋਂ ਜਾਂ ਬਿੱਟੂ ਦਗਾਲ ਸੀਗਾ ਜੀ ਦੋ ਜਾਫੀ ਵਧੀਆ ਸੀਗੇ ਬਿੱਟੂ ਦਗਾਲ ਦੇ ਤਾਂ ਤੁਸੀਂ ਨਾਲ ਵੀ ਹਾਂ ਮੈਂ ਨਾਲ ਖੇਡੇ ਇੱਕ ਤੁਹਾਨੂੰ ਮੈਂ ਦੱਸਦਾ ਯਾਦਗਾਰੀ ਮੈਚ ਅਸੀ ਨਾ ਜਾਦਵਿੰਦਰ ਜਾਦੂ ਪਲੇਅਰ ਕਾਫੀ ਵੱਡੇ ਹੋਏ ਨੇ ਡੀਏ ਵਿੱਚ ਖੇਡਣ ਦੇ ਹਾਂ ਬੋੜਾ ਅਸੀਂ ਉਹਦੇ ਪਿੰਡ ਟੂਰਨਾਮੈਂਟ ਉਹ ਅਸੀਂ ਨਾ ਉਦੋਂ ਸ਼ੀਲਡਾਂ ਜਾਦੀ ਹੁੰਦੇ ਅਸੀਂ 2005 ਦੀ ਗੱਲ ਆ 5 ਦੇ ਵਿੱਚ ਨਾ ਤੇ ਉਹਨੇ ਨਾ ਸ਼ੀਲਡ ਬਣਾਈ ਇੱਕ ਸ਼ਾਇਦ ਮੇਰੇ ਕੋਲ ਸ਼ੀਲਡ ਦੂਸਰੇ ਬੰਨੇ ਹੋਊਗੀ ਸ਼ੀਲਡ ਕਾਫੀ ਬਣਾਈ ਤੇ ਮੈਨੂੰ ਅਸੀਂ ਬਣਾ ਕੇ ਲਿਆਏ ਦਗਾਰ ਵਾਲਾ ਕਹਿੰਦਾ ਯਾਰ ਪਿੰਡ ਰੱਖਣੀ ਜਾਦਵਿੰਦਰ ਕਹਿੰਦਾ ਵੀ ਪਿੰਡ ਰੱਖਣੀ ਆਪਾਂ ਸ਼ੀਲਡ ਵੱਡੀ ਸੀ ਉਦੋਂ ਕੱਪ ਦਾ ਭਾਈ ਬੜਾ ਚਾਅ ਹੁੰਦਾ ਸੀ ਯਾਰ ਹੁਣ ਤਾਂ ਮਾਨ ਸਨਮਾਨ ਕੌਡੀ 'ਚ ਬਹੁਤ ਜ਼ਿਆਦਾ ਨੇ ਹੁਣ ਤਾਂ ਮੋਟਰਸਾਈਕਲ ਕੀ ਗੱਡੀਆਂ ਉਦੋਂ ਕੱਪ ਉਹਨੇ ਬੜਾ ਤਕੜਾ ਬਣਾਇਆ ਜੀ ਕੱਪ ਦੇ ਲਾਇਆ ਉਹਨੇ ਘੱਟੋ ਘੱਟ ਵੀ 5-6 ਹਜ਼ਾਰ ਰੁਪਇਆ ਲੱਗਾ ਜੀ ਕੱਪ ਦੇ 2 ਬਣਾਇਆ ਇੱਕ ਬੈਸਟ ਤੇ ਉਹਨੂੰ ਸਾਡਾ ਵੀ ਮੈਨੂੰ ਕਹਿੰਦਾ ਵੀ ਆਹ ਬਣਾ ਕੇ ਲਿਆਉਣਾ ਮੈਂ ਰਾਹ ਵੇਖੋ ਹੁਣ ਕਹਿੰਦੀ ਕਿਸਮਤ ਜਾਂਦਾ ਮੇਰੇ ਨਾਲ ਉਦੋਂ ਖੇਡਦਾ ਸੀ ਇਹ ਦਗਾਰ ਵਾਲਾ ਬਿੱਟੂ ਜੀ ਅਸੀਂ ਮੂਨ ਕਲੋਂ ਖੇਡੇ ਮੈਂ ਤੇ ਗਲਜਾਰੀ ਰੇਡਰ ਸੀ ਬਿੱਟੂ ਗੱਲਾ ਪਿੰਡ ਦਾ ਜਾਫੀ ਤੇ ਬੂੰਦੀ ਹਰੀ ਨਾਲ ਹੁੰਦੇ ਸੀ ਜਾਫੀ ਜੀ ਉਸ ਸਾਲ ਮੈਨੂੰ ਗਲਜਾਰੀ ਸਾਡਾ ਮੈਚ ਸ਼ਾਇਦ ਮੈਨੂੰ ਖਿਆਲ ਆ ਜੀ ਫੱਕਰ ਝੰਡੇ ਨਾਲ ਆ ਗਿਆ ਸਾਡਾ ਫਾਈਨਲ ਮੈਚ ਜੋ ਤੋਚੀ ਸੀਗਾ ਹੈਪੀ ਹਰੀ ਸੀਗੇ ਤੇ ਉਦੋਂ ਉਹ ਕਾਫੀ ਕਰਮਜੀਤ ਹਰੀ ਉਸਤਾਦ ਸੀਗੇ ਇਹਨਾਂ ਸਾਡਾ ਫਾਈਨਲ ਮੈਚ ਆਇਆ ਸੀ ਬੋੜਾਵਾਲ ਦੀ ਧਰਤੀ ਮੈਨੂੰ ਇੰਨਾ ਜਿਹਾ ਉਸ ਸਾਲ ਬੈਸਟ ਉੱਥੋਂ ਮੈਂ ਬਣਿਆ ਜੀ ਬੋੜਾਵਾਲ ਤੋਂ ਮੈਨੂੰ ਕੱਪ ਬਿੱਟੂ ਕਹਿੰਦਾ ਵੀ ਮੈਂ ਕੱਪ ਜਸਤਾ ਲੈਣਾ ਕਹਿੰਦਾ ਕੱਪ ਦਵਾ ਦੂੰਗਾ ਕੱਪ ਉਹਨੇ ਦਵਾਇਆ ਜੀ ਉੱਧਰੋਂ ਉਹਨੇ ਉੱਧਰ ਲਾਏ 9 ਜੱਫੇ ਲਾ ਕੇ ਬਿੱਟੂ ਬੈਸਟ ਬਣਿਆ ਬਿੱਟੂ ਅਤੇ ਉੱਧਰੋਂ ਮੈਂ ਰੇਡਰ ਬਣਿਆ ਜੀ ਉਹ ਕੁਛ ਸੱਟ ਲੱਗ ਗਈ ਅਤੇ ਉਹ 4-3 ਕੌਡੀਆਂ ਬਿੱਟੂ ਨੇ ਉਸ ਮੈਚ ਦੇ ਵਿੱਚ ਪਾਈਆਂ ਮੈਨੂੰ ਅੱਜ ਖਿਆਲ ਆਏ
पलटा मारन रख दे के पलटा मार सकते मैच कुछ भी हो सकता है जिन्ना चिर ग्राउंड है बिटू इथो तक मान दे के कुछ भी कर सकता लास्ट मैच बिल्कुल बाकी किसी तो भुलिया नहीं जी दगाल वाले बिटू नूं कौन बिल्कुल दुनिया दीवानी है जी हां जी बिल्कुल रेटरां दी गल करिए रेटर दे विच मैनूं विच लखा गाजीपुरी जी वधिया लगदा सी उस तो बाद हरजीत की मैं तुम दस दिया हरजीत की यादगार मैं अजे भी हरजीत का कई बार मैं घरे भी ना मैं जो शुरू तो खेडा मैं हरजीत ही स्टाइल भी वधिया लगता हूँ कौडी पाउण दा हरजीत ते लखे का थोड़ी कापी लखे की आपस रलदी उन्होंने स्टाइल के मूवमेंटा होंगे पैर दिया जी मैं सोहनी लगते दोनों प्लेयर हरजीत भी लगता रहे लखा भी गाजीपुरी हाँ जी अच्छा बई जी ਤੁਹਾਨੂੰ ਕਿਹੜੇ ਜਾਫੀ ਨੇ ਜ਼ਿਆਦਾ ਕਹਿ ਲਈਏ ਵੀ ਪਰੇਸ਼ਾਨ ਕੀਤਾ ਜਾਂ ਤੁਹਾਨੂੰ ਜਿਹਦਾ ਮਨ ਦੇ ਵਿੱਚ ਛੱਪਾ ਜਾਵੇਗੀ ਛੱਪਾ ਤਾਂ ਭਾਈ ਯਾਰ ਚਲੋ ਜਦੋਂ ਹੋ ਜਾਂਦੇ ਜੀ ਇੱਕੋ ਜੇ ਫਿਰ ਆਪਾਂ ਛੱਪਾ ਤਾਂ ਰੱਖਿਆ ਹੀ ਨਹੀਂ ਜਿਹਦੀ ਕਿਸੇ ਦਾ ਚਲੋ ਜੇ ਮੰਨਦੇ ਹਾਂ ਕਿ ਆਪਾਂ ਨੂੰ ਕਦੀ ਜੇ ਕਿਸੇ ਨੇ ਤੰਗ ਕੀਤਾ ਇੱਕ ਉਦੋਂ ਮੈਂ ਥੋੜ੍ਹਾ ਜਿਹਾ ਹਲਕਾ ਸੀ ਜਦੋਂ ਪਿੰਡ ਵਾਰ ਆਲ ਓਪਨ ਦੇ ਸਟਾਰਟ ਕੀਤੇ ਸਾਨੂੰ ਜਗਰਾਵਾਂ ਦੀ ਚੈਨਲ ਦੀ ਟੀਮ ਹੁੰਦੀ ਸੀ ਉਹਦੇ ਵਿੱਚ ਸਾਨੂੰ ਪੱਪੂ ਨੇ ਮੈਨੂੰ ਸਾਰਿਆਂ ਜ਼ਿਆਦਾ ਤੰਗ ਕੀਤਾ ਸੀ ਦੋ ਮੈਚਾਂ 'ਤੇ ਤੰਗ ਕੀਤਾ ਉਸ ਤੋਂ ਬਾਅਦ ਮੈਂ ਗੋ ਸਾਹਿਬ ਨੇ ਮੇਰੀ ਥੋੜ੍ਹੀ ਜ਼ਿਆਦਾ ਮਿਹਨਤ ਕਰਾਈ ਉਹਦੇ ਬਾਰੇ ਮੈਨੂੰ ਦੱਸਿਆ ਮੈਚ ਉਹਦੀਆਂ ਵੀਡੀਓ ਕੱਢ ਕੇ ਦਿਖਾਈਆਂ ਉਹਨੂੰ ਫਿਰ ਉਹ ਦੋ ਤਿੰਨ ਮੈਚਾਂ ਦੇ ਫਿਰ ਅਸੀਂ ਮੈਂ ਉਸ ਤੋਂ ਬਾਅਦ ਨਹੀਂ ਉਹਦੇ ਤੋਂ ਜੱਫਾ ਖਾਦਾ ਜੀ ਦੋ ਤਿੰਨ ਮੈਚਾਂ ਤੋਂ ਮੈਨੂੰ ਬਹੁਤ ਤੰਗ ਕੀਤਾ ਪੱਪੂ ਚੂੜ ਚੱਕ ਹਾਂ ਪੱਪੂ ਚੂੜ ਚੱਕ ਲੈ ਨੇ ਜੀ ਜੀ ਹਾਂਜੀ ਅੱਛਾ ਬਾਈ ਜੀ ਤੁਹਾਡੇ ਪਿੰਡ ਦਾ ਪਹਿਲਾ ਖਿਡਾਰੀ ਕੋਈ ਹੈ ਨਹੀਂ ਸੀ ਨਹੀਂ ਜੀ ਪਿੰਡ ਦਾ ਕੋਈ ਨਹੀਂ ਸੀ ਅਤੇ ਤੁਹਾਡੇ ਤੋਂ ਬਾਅਦ ਹੁਣ ਮੁੰਡੇ ਮਿਹਨਤ ਕਰਦੇ ਜੀ ਹੁਣ ਇੱਕ ਮੇਰੇ ਤਾਏ ਦਾ ਲੜਕਾ ਜੀ ਮੁੰਡਾ ਉਹ ਵੀ ਵਧੀਆ ਇਹਨਾਂ ਸ਼ਾਇਦ ਦੋ ਅਗਲੇ ਸਾਲ ਜਦੋਂ ਕਬੱਡੀ ਦਾ ਪਰਮਾਤਮਾ ਨੇ ਕਿਰਪਾ ਕੀਤੀ ਸਟਾਰਟ ਹੋਈ ਟੂਰਨਾਮੈਂਟ ਵਧੀਆ ਖੇਡੂਗਾ ਜੀ ਉਹ ਜੀ ਜੀ ਹਾਂਜੀ ਦੋ ਮੁੰਡੇ ਮੇਰੇ ਪਿੰਡ ਦੇ ਵਧੀਆ ਤਿਆਰ ਹੋਈ ਜਾਂਦੇ ਜਿਨ੍ਹਾਂ ਦੀ ਮਿਹਨਤ ਮੈਂ ਵੀ ਕਰਦਾ ਨਾਲ ਉਹ ਵੀ ਮੇਰੇ ਨਾਲ ਕਰਦੇ ਆ ਮਿਹਨਤ ਜੀ ਅਤੇ ਗਾਂ ਪਰਮਾਤਮਾ ਕਿਰਪਾ ਕਰੇ ਵਧੀਆ ਪਲੇਅਰ ਆ ਉਹਦੇ ਲਗਾ ਲਗੂ ਬਹੁਤ ਵਧੀਆ ਜੀ ਅਤੇ ਸ਼ਾਇਦ ਕਿਰਪਾ ਕਰੇ ਭਗਵਾਨ ਤਾਂ ਵਧੀਆ ਬਣੂਗਾ ਜੀ ਹਾਂਜੀ ਅੱਛਾ ਬਈ ਪਿੰਡ ਦਾ ਕੋਈ ਖਿਡਾਰੀ ਹੈ ਨਹੀਂ ਸੀ ਅਤੇ ਨਾਨਕੇ ਪਿੰਡ ਦੇ ਖਿਡਾਰੀਆਂ ਨੂੰ ਵੇਖ ਕੇ ਤੁਸੀਂ ਕਬੱਡੀ ਵੱਲ ਆਏ ਅਤੇ ਉਦੋਂ ਘਰ ਦਾ ਸਹਿਯੋਗ ਕਿਸ ਤਰ੍ਹਾਂ ਦਾ ਸੀਗਾ ਕਰਦਾ ਜੀ ਉਦੋਂ ਸਾਡਾ ਛੋਟਾ ਜਿਹਾ ਪਰਿਵਾਰ ਹੈ ਜੀ ਮੇਰੇ ਫਾਦਰ ਸਾਹਿਬ ਆ ਮੇਰਾ ਇੱਕ ਛੋਟਾ ਬ੍ਰਦਰ ਆ ਉਦੋਂ ਮੇਰਾ ਇੱਕ ਦਾਦਾ ਦਾਦੀ ਹੁੰਦੇ ਸੀ ਜਿਉਂਦੇ ਹੁਣ ਤਾਂ ਚਲੋ ਪੂਰੇ ਹੋ ਗਏ ਅਤੇ ਮੈਨੂੰ ਫੁੱਲ ਸਹਿਯੋਗ ਰਿਹਾ ਜੀ ਘਰੋਂ ਮੈਨੂੰ ਜਿੰਨਾ ਵੀ ਮੇਰੇ ਫਾਦਰ ਸਾਹਿਬ ਨੇ ਆਖਿਆ ਵੀ ਮੈਨੂੰ ਉਹਨਾਂ ਨੇ ਕਦੀ ਪੁੱਛਿਆ ਨਹੀਂ ਕਿੱਧਰ ਆਇਆ ਤੂੰ ਕਿੱਧਰ ਮਿਹਨਤ ਕਰਦਾ ਜਾਂ ਉਹਨਾਂ ਮੇਰੇ ਹਜੇ ਤੱਕ ਕਦੀ ਟੂਰਨਾਮੈਂਟ 'ਤੇ ਵੀ ਨਹੀਂ ਕਦੀ ਗਏ ਉਹ ਕਹਿੰਦੇ ਵੀ ਤੂੰ ਆਪਦਾ ਕੰਮ ਕਰ ਮੈਂ ਹੀ ਆਪਦਾ ਉਹ ਖੇਤੀਬਾੜੀ ਵਾਲਾ ਕੰਮ ਸੀ ਸਾਡਾ ਜੀ ਅਤੇ ਉਹ ਮੈਂ ਆਪਦਾ ਕਬੱਡੀ ਵਾਲੇ ਮੈਨੇ ਚਲਾ ਗਿਆ ਅਤੇ ਤੁਸੀਂ ਨਾਲ ਕੰਮ ਧੰਦਾ ਕਰਾਉਂਦੇ ਖੇਤੀ ਵਾਲਾ ਜਾਂ ਫਿਰ ਫਰੀ ਛੱਡਿਆ ਤੁਹਾਨੂੰ ਨਹੀਂ ਫਰੀ ਛੱਡਿਆ ਪਹਿਲਾਂ ਤਾਂ ਫਰੀ ਛੱਡਿਆ ਚਲੋ ਹੁਣ ਜਦੋਂ ਕਬੀਲਦਾਰੀਆਂ ਪਈਆਂ ਹੁਣ ਤਾਂ ਕਰਨਾ ਪੈਂਦਾ ਜੀ ਉਦੋਂ ਫਰੀ ਰਿਹਾ ਜੀ ਮੈਨੂੰ ਕਦੀ ਮੈਂ ਨਹੀਂ ਆ ਕੇ ਪੁੱਛਿਆ ਜੀ ਬਠਿੰਡੇ ਲਗਾਤਾਰ ਹੀ ਉੱਥੇ ਰਿਹਾ ਜੀ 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 ਉੱਥੋਂ ਅਸੀਂ 5-6 ਮਹੀਨੇ ਲਗਾਤਾਰ ਕਾਲਜ ਦੇ ਵਿੱਚ ਰਹਿਣਾ ਜਦੋਂ ਪੈਸੇ ਧੇਲੇ ਮੌਕੇ ਨੇ ਫਿਰ ਅਸੀਂ ਇੱਧਰ ਆਉਣਾ ਪੈਸੇ ਲੈ ਕੇ ਦੂਜੇ ਤੀਜੇ ਦਿਨ ਫਿਰ ਅਸੀਂ ਵਾਪਸ ਚਲੇ ਜਾਣਾ ਫਿਰ ਉੱਥੇ ਚਲਦੇ ਹਾਂਜੀ ਉੱਥੇ ਅਤੇ ਉਸ ਤੋਂ ਬਾਅਦ ਫਿਰ ਮਿੱਤਰਾਂ ਦੋਸਤਾਂ ਦਾ ਜਿਵੇਂ ਜਿਵੇਂ ਰਲਦੇ ਗਏ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਤੁਹਾਨੂੰ ਮੇਰੇ ਮਿੱਤਰਾਂ ਵਿੱਚ ਇੱਕ ਖਾਸ ਮੇਰੇ ਮੱਖਣ ਵਾਲੀ ਭਾਅ ਜੀ ਕਮੈਂਟਰੇਟਰ ਨੇ ਵੱਡੇ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ ਹਾਂਜੀ ਉਹਨਾਂ ਦੀ ਬਦੌਲਤ ਜਿਹੜੇ ਮੈਨੂੰ ਬਾਹਰ ਜਾਣ ਦਾ ਮੌਕਾ ਉਹਨਾਂ ਦੀ ਬਦੌਲਤ ਮਿਲਿਆ ਜੀ ਤੁਹਾਨੂੰ ਮੈਂ ਸਹੀ ਦੱਸਾਂ ਜੀ ਅਤੇ ਇੱਕ ਮੁੰਡਾ ਸਾਬੀ ਸੋਤਾ ਜੀ ਸਾਬੀ ਬੜੇ ਪਿੰਡ ਤੋਂ ਮੁੰਡਾ ਜੀ ਉਹਨਾਂ ਦੀ ਬਦੌਲਤ ਬਾਕੀ ਮੁੰਡਾ ਪਾਲੇ ਨਾਲ ਮੇਰਾ ਭਰਾਵਾਂ ਤੋਂ ਜ਼ਿਆਦਾ ਪ੍ਰੇਮ ਆ ਜੀ ਜਲਾਲਪੁਰ ਵਾਲੇ ਨਾਲ ਇਹਨਾਂ ਦੇ ਸਹਿਯੋਗ ਨਾਲ ਮੈਂ ਜੀ ਜਿਹੜਾ ਮੈਨੂੰ ਮਲਟੀਪਲ ਐਂਟਰੀ ਮਿਲੀ ਜੀ ਅਤੇ ਇਹਨਾਂ ਦੇ ਹੁਣ ਜਿੰਨਾ ਵੀ ਮੱਖਣ ਵਾਲੀ ਭਾਅ ਜੀ ਦੇ ਨਾਲ ਹੀ ਮੈਂ ਵੱਧ ਤੋਂ ਵੱਧ ਮੇਰਾ ਸਾਰਿਆਂ ਜ਼ਿਆਦਾ ਪ੍ਰੇਮ ਉਹਦੇ ਨਾਲ ਹੀ ਹੈ ਜੀ ਜੀ ਹਾਂਜੀ ਅਤੇ ਸਾਥੀ ਖਿਡਾਰੀਆਂ ਦਾ ਸਾਥੀ ਖਿਡਾਰੀ ਭਾਅ ਜੀ ਕਰਮਜੀਤ ਨੇ ਝੰਡਾ ਕਲਾਂ ਤੋਂ ਜੀ ਉਹਨਾਂ ਦਾ ਕਾਫੀ ਮੇਰੇ ਨਾਲ ਬਹੁਤ ਜ਼ਿਆਦਾ ਪ੍ਰੇਮ ਆ ਜਦੋਂ ਕੋਈ ਗੱਲਬਾਤ ਉਹਦੇ ਨਾਲ ਹੀ ਮੈਂ ਸਾਂਝੀ ਕਰਨੀ ਆ ਜਦੋਂ ਵੀ ਕੋਈ ਮੇਰੀ ਘਰੇਲੂ ਪ੍ਰੋਬਲਮ ਹੋ ਜਾਣੀ ਮੈਂ ਭਾਜੀ ਨਾਲ ਸਾਂਝੀ ਕਰਨੀ ਕਿ ਭਾਜੀ ਕਿਵੇਂ ਕਰੀਏ ਯਾਰ ਭਾਜੀ ਉਹਨੇ ਮੈਨੂੰ ਗੱਲ 'ਤੇ ਮੈਂ ਪਹਿਲਾਂ ਛੱਡ ਗਿਆ ਸੀ ਵਿੱਚੋਂ ਜੀ 14 ਤੋਂ ਬਾਅਦ ਸੱਟ ਲੱਗ ਗਈ ਭਾਜੀ ਕਰਮਜੀਤ ਨੇ ਕਹਿ ਕੇ ਆਪਾਂ ਟੀਮ ਬਣਾਈ ਆ ਅਸੀਂ ਫਿਰ ਝੰਡਾ ਕਲਾਂ ਦੀ ਟੀਮ ਵਿੱਚ ਸਟਾਰਟ ਕਰਤੀ ਫਿਰ ਟੀਮ ਖੜੀ ਕਰਤੀ ਉਹ ਟੀਮ ਦੇ ਵਿੱਚ ਪਾਟ ਗਈ ਟੀਮ ਦੀ ਦੋ ਟੀਮਾਂ ਹੋ ਗਈਆਂ ਉਹਦੇ ਵਿੱਚ ਡਿਸਟਰਬ ਹੋ ਗਈਆਂ ਟੀਮਾਂ ਫਿਰ ਹੌਲੀ ਹੌਲੀ ਉਹਦੇ ਨਾਲ ਹਜੇ ਵੀ ਹੁਣ ਭਾਜੀ ਨਾਲ ਗੱਲਬਾਤ ਹੁੰਦੀ ਭਾਈ ਪਹਿਲਾਂ ਕਰੀਏ ਸਟਾਰਟ ਹੁਣ ਮੇਰੀ ਤਮੰਨਾ ਜ਼ਰੂਰ ਆ ਕਿ ਭਾਈ ਇੱਕ ਸਾਲ ਜ਼ਰੂਰ ਖੇਡਣਾ ਆ ਜੀ ਇੱਕ ਸਾਲ ਖੇਡਣਾ ਆ ਪਰਮਾਤਮਾ ਕਿਰਪਾ ਕਰੇ ਬਾਕੀ ਕਰਨਾ ਵਾਹਿਗੁਰੂ ਇੱਕ ਸਾਲ ਖੇਡਣਾ ਜ਼ਰੂਰ ਜੀ ਜੀ ਹਾਂਜੀ ਹੁਣ ਮਿਹਨਤ ਜਾਰੀ ਆ ਹਾਂ ਮਿਹਨਤ ਸਟਾਰਟ ਆ ਜੀ ਹੁਣ ਬਾਬੇ ਕਿਰਪਾ ਮੈਨੂੰ ਹੋ ਗਿਆ ਡੇਢ ਕੁ ਮਹੀਨਾ ਹੁਣ ਮਿਹਨਤ ਫੁੱਲ ਸਿਖਰਾਂ 'ਤੇ ਚੱਲਦੀ ਹੈ ਜੀ ਜੀ ਹਾਂਜੀ ਅੱਛਾ ਬਾਈ ਜੀ ਫਿਰ ਤੁਸੀਂ ਜਿਵੇਂ BA ਤੱਕ ਦੀ ਪੜ੍ਹਾਈ ਕੀਤੀ ਹੈ ਸਪੋਰਟਸਮੈਨ ਹੋ ਕੋਈ ਜੋਬ ਵਗੈਰਾ ਦੀ ਨੌਕਰੀ ਵਗੈਰਾ ਦੀ ਨਹੀਂ ਟਰਾਈ ਕੀਤੀ ਨਹੀਂ ਭਾਜੀ ਜੋਬ ਦੀ ਨਹੀਂ ਟਰਾਈ ਕੀਤੀ ਜੀ ਜੋਬ ਵੀ ਟਰਾਈ ਕੀਤੀ ਇੱਕ ਸਾਲ ਮੈਂ ਪੁਲਿਸ ਦੇ ਟਰਾਇਲ ਦਿੱਤੇ ਉਦੋਂ ਕਾਫੀ ਮੇਰੇ ਸ਼ੇਕ ਦੀ ਗੱਲ ਆ ਜੀ ਮੈਂ ਟਰਾਇਲ ਦਿੱਤੇ ਟਰਾਇਲ ਮੈਂ ਕਲੀਅਰ ਕਰ ਲਏ ਫਿਜੀਕਲ ਟਰਾਇਲ ਕਲੀਅਰ ਕਰ ਲਏ ਸਾਰਾ ਉਦੋਂ ਇੱਕ ਰਿਟਨ ਟੈਸਟ ਹੁੰਦਾ ਸੀਗਾ ਜੀ ਉਹਦੇ ਵਿੱਚ ਪ੍ਰਸੈਂਟਿੰਗ ਚੱਲ ਗਈ ਜੀ ਮੈਨੂੰ ਅਜੇ ਤੱਕ ਚੇਤਾ ਜੀ ਮੇਰੇ ਮੈਂ ਜਦੋਂ ਪ੍ਰਸੈਂਟਿੰਗ ਕੱਢੀ ਸੀ
मेरे उदो 88% नंबर सीगे, 90 ताईं उदो रखने उन्हां कुछ जरनल दे कुछ रखने सीगे, उहदे विच मेरी इंटरव्यू ताईं कम रह गया जी। उस तो बाद नहीं मैं गांह जा सकिया, शायद उदो लाइन होर बन जांदी जी। बाकी परमात्मा ने बड़ा कृपा की, कबड्डी दे विच बड़ा दिता है, नाम दिता है, बाकी शौहर दिती, पैसा दिता जी, गल ते है जी। हाँ जी, हाँ जी। ते फिर होर मित्र दोस्त किन्ने के बनाए कबड्डी चों? मित्र जी जिन्ने के बनाए, बनाए तो 4-5 है जी, पर बनाए किलर गए जी। हाँ जी, लोहे अर्गे बनाए, गार्डन अर्गे, बाले तो बनाए नहीं जी, बनाए 4-5 ने, पर बनाए किलर अर्गे, लोहे अर्गे जी जी, जिन्हां नाल प्रेम आ दिलों आ, उत्तों फॉर्मैलिटी नहीं हैगी जी, फॉर्मैलिटी उत्तों सस्ती गल नहीं हैगी, दिलों आ, जिंदी रिस्पैक्ट आ दिलों आ जी जी जी। ते अजकल फिर कबड्डी दे नाल नाल फिर की कारोबार चल रहा है? हुण भाई मल्टीपल एंट्री है जी, मैं ऐतकी इन्ना पिछले ऐतकी मैं लास्ट ईयर जो जाके आए 2018-19 च जी, तो इन्ना 20 शुरुआत मैं हूँ ही आया जी, अजे मैनू हो गए जी 7-5 महीने 6 लॉकडाउन तो पहला जाके आए जी, उदो मेरा इन्होंने मक्खन भाजी तो पाले जलालपुरी है भी उत्थे है जी, दोनों ने मैं बड़ा जोर लाया जी, वर्क परमिट कर ला, वर्क परमिट कर ला जी, मेरा लै ही रखा, कहना भी तेरे वास्ते अं फ्री लै जो तू करता कहा तो नहीं, पर मैं धक्के ना छट के आया, मैं अगले साल ट्राई करा जी, परमात्मा कृपा की, जे बच्चों का भी लग गया ठीक है जी, फिर उधर ही देख लाँगे जिम्मे कम चलिया जी जी जी। हाँ जी, मतलब कि पूरी ट्राई है, पूरी ट्राई है जी जी। तो बाकी नाल खेती बड़ी चली जाती जी, खेती का सिस्टम है जी, खेती मेहनत चलती, खेती अजकल तो इधर आके खेती चली जाती है। अजकल परिवार के कौन कौन है? परिवार मेरी वाइफ है जी अमनप्रीत कौर, मेरी गुड़ी है जी हरसीरत कौर, मेरा ब्रदर है जी, मेरी छोटी भरजाई आ, फादर साहब ने, मदर आ जी। मतलब तुम अपनी कबड्डी तो पूरा खुश हो जी? पूरे खुश हैं जी, बागो बाग हैं जिंदगी जी जी। हाँ जी, सो बड़ा वधिया लग्या बई जी तुहाडे नाल गलबात करके, काफ़ी समय तो साडी ट्राई सी कि असी कौड़ी वाड़ी दे बोर्ड नूं भी लोगों के लैके आईए। सो हुण लास्ट दे विच तुसी अपने खेड तजर्बे के मुताबिक की मैसेज देना चाहोगे जो तुहाडे, क्योंकि तुसी हरजीत बराड़ दे प्रशंसक सी, फैन सी, ते अनेक बच्चे होणगे जिहड़े तुहानूं वेख के खेड ग्राउंडां दे विच आउणगे जां आ रहे ने, उहनां नूं अपने वल्लों की मैसेज देना चाहुंदे हो? मैसेज भाजी ये आ कि जिहड़ी तुसी डाइट खाओ, डाइट दे विच अजकल कबड्डी विच बदनामी बहुत ज़्यादा लोग कर रहे हैं कि जी कबड्डी विच स्टीरॉइड लग रहा है, कबड्डी विच स्टीरॉइड लग गया, देखो जी स्टीरॉइड कबड्डी विच तां बाद च लगन लगा, पहला दूजिया गेमां विच सारे नालों पहला स्टीरॉइड वड़िया जी जाके, तुसी जे कबड्डी तां तुसी मान लो कि ये पिंड लेवल की गेम आ, स्टीरॉइड दीआं फिर जिहड़ियां वड्डियां लैबां बणियां कि दुनिया के, फिर वह कद लई बणियां, उहदे विच प्लेयर आउंदे भी ने, नैगेटिव भी आउंदे ने, पॉजिटिव भी आउंदे ने, इस करके मेरा तो मैसेज भीर जी ये आ कि तुसी डाइट नॉर्मल लो, हाँ जिहड़े प्रोटीन ने जां विटामिन ने ये जरूर खा सकते हो, तुसी खा लिया करो, इहदे नाल कोई नुकसान नहीं हैगा, पर जदों जिहड़ा शुरुआती प्लेयर ने नवें ने उठना नहीं, उहनूं स्टीरॉइड वाला देखना नहीं चाहिए, उहदा एक नॉर्मल डाइट जां प्रोटीन ये लै सकदा जी, सो वह तो बाद दीआं गल्लां जो तुसी कबड्डी दे विच होऊगा वह तो बाद दीआं गल्लां जी, बाकी गां मेरे हिसाब नाल कबड्डी नॉर्मल हुंदी जा रही है जी, तुहानूं पता कबड्डी विच कितना सुधार, कितनियां फेडरेशनां जोर ला रहियां ने, हाँ जी हाँ जी, इसे करके कबड्डी साफ हो जाणी है जी, फिर नैचुरल डाइट से कम चल पैना, कृपा करो भगवान जी नैचुरल डाइट से कम करे, हर किसी का धी पोती ज्यौदा वास्ता वधिया तगड़ा हो गए तो तगड़ा करे जी, गल बिल्कुल जी बिल्कुल। हाँ जी, मैसेज आई है जी अपना जी जी, जिन्हें मुंडे नवें देखते हैं जां मेहनत करते हैं परमात्मा खुराक खान, परमात्मा तगड़े करे जी, ग्राउंडां दा शिंगार बन, बाकी जिहड़ा चल रही बीमारी जी इहदे तो परमात्मा निजात दवे, ते कबड्डी फिर उवें मेले लगदे रहिंदे, परमात्मा कृपा करे जी चलदा रहे। हाँ जी, सो बहुत बहुत धन्यवाद भाई, बहुत बहुत धन्यवाद जी तुहाडा, फिर मैं दूरी यार रंग पंजाब दी टीम पहुंची साडे ग्रह विखे जी, बहुत बहुत धन्यवाद जी तुहाडा भाई जी, सति श्री अकाल, सति श्री अकाल। सो दोस्तों ये सन खेड कबड्डी दे तकड़तावी सरदार बोड़ सिंह जी कौड़ीवाड़ा, सो अगली बारी असी तुहानू किसी होर फनकार दे कलाकार दे जां कबड्डी खिडारी दे जां किसी पहलवान दे रूबरू करवावांगे, वेखदे रहो रंग पंजाब दे यूट्यूब चैनल, सति श्री अकाल।